ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵਰਲਡ ਪੰਜਾਬੀ ਨਿਊਜ਼ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਵੈਨਕੂਵਰ ਪੋਰਟ ਉਤੇ ਸਮਾਨ ਦੀ ਢੋਆ ਢੁਆਈ ਕਰਨ ਵੇਲੇ ਟਰੱਕ ਡਰਾਈਵਰਾਂ ਨੂੰ ਆ ਰਹੀਆਂ ਨੇ ਮੁਸ਼ਕਲਾਂ। ਭੀੜ ਕਾਰਨ ਵਪਾਰ ਹੋ ਰਿਹਾ ਹੈ ਨੁਕਸਾਨ। ਕੈਨੇਡਾ ਤੋਂ ਆਈ ਮੰਦਭਾਗੀ ਖਬਰ, 28 ਸਾਲਾ ਪੰਜਾਬੀ ਗੱਭਰੂ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਅਫਗਾਨਿਸਤਾਨ ਮਸਜਿਦ ਧਮਾਕੇ 'ਚ ਘੱਟੋ-ਘੱਟ 100 ਲੋਕਾਂ ਦੀ ਹੋਈ ਮੌਤ। IS ਨੇ ਲਈ ਹਮਲੇ ਦੀ ਜ਼ਿੰਮੇਵਾਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਵੈਨਕੂਵਰ ਪੋਰਟ ਦੇ ਸਮਾਨ ਦੀ ਢੋਆ ਢੁਆਈ ਕਰਦਿਆਂ ਸਥਾਨਿਕ ਟਰੱਕਿੰਗ ਕੰਪਨੀਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੋਰਟ ਤੇ ਵਧੀ ਭੀੜ ਕਾਰਨ ਉਹਨਾਂ ਨੂੰ ਵੱਡੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਉਹਨਾਂ ਦੇ ਖਾਲੀ ਹੋਏ ਕੰਟੇਨਰ ਵਾਪਸ ਨਹੀਂ ਲਏ ਜਾ ਰਹੇ, ਉੱਥੇ ਹੀ ਉਹਨਾਂ ਦਾ ਐਕਸਪੋਰਟ ਕਰਨ ਵਾਲਾ ਸਮਾਨ ਵੀ ਨਹੀਂ ਲਿਆ ਜਾ ਰਿਹਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੋਰਟ ਅਤੇ ਹੋਰ ਸੰਬੰਧਿਤ ਧਿਰਾਂ ਨਾਲ ਕਈ ਵਾਰ ਸੰਪਰਕ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਜਿਸ ਕਾਰਨ ਉਹਨਾਂ ਨੂੰ ਨਿਤ ਦਿਨ ਹਜ਼ਾਰਾਂ ਡਾਲਰਾਂ ਦਾ ਨੁਕਸਾਨ ਵੀ ਹੋ ਰਿਹਾ ਹੈ। right now post congestion ਇੰਨੀ ਹੋ ਗਈ ਹੈ, ਟਰਮੀਨਲ ਸਾਰੇ ਫੁੱਲ ਹੋਏ ਪਏ ਆ। ਜੇ ਕੋਈ ਇੰਪੋਰਟ ਦਾ ਕੰਟੇਨਰ ਲੈ ਕੇ ਆਉਣੇ ਆ ਪੋਰਟ ਤੋਂ, ਅਸੀਂ ਐਮਟੀ ਰਿਟਰਨ ਦੀ ਲੋਕੇਸ਼ਨ ਹੀ ਨਹੀਂ ਸਾਨੂੰ ਦਿੰਦੇ। ਉਹ ਦੋ ਵੀਕਾਂ ਸਾਡੇ ਕੰਟੇਨਰ ਚੈਸੀਆਂ ਤੇ ਖੜਾ ਰਹਿੰਦਾ। ਸਾਡਾ ਇਕਵਿਪਮੈਂਟ ਟਾਈ ਅਪ ਹੋਇਆ ਪਿਆ। ਇਟਸ ਵੈਰੀ ਹਾਰਡ ਟੂ ਸਰਵਾਈਵ ਰਾਈਟ ਨਾਓ ਬਿਕਾਜ਼ ਅਸੀਂ ਟਰਨ ਅਰਾਊਂਡ ਨਹੀਂ ਕਰ ਸਕਦੇ। ਹੁਣ ਤੁਹਾਡੇ ਕੋਲ ਇੰਨਾ ਬੁਰਾ ਹਾਲ ਹੈ ਕਿ ਇਸ ਵੇਲੇ ਸਾਨੂੰ ਸ਼ਾਮ ਨੂੰ ਟਰੱਕ ਕਈ ਵਾਰੀ ਰੋਡ ਤੇ ਪਾਰ ਕਰਨੇ ਪੈਂਦੇ ਆ। ਰੋਡ ਤੇ ਸਾਨੂੰ ਬਾਏ ਲਾਅ ਟਿਕਟਾਂ ਦਿੰਦਾ ਹੈਗਾ ਕਿਉਂਕਿ ਸਪੇਸ ਹੀ ਹੈ ਨਹੀਂ, ਕਿਉਂਕਿ ਸਪੇਸ ਅਸੀਂ ਰਨ ਆਊਟ ਹੋ ਗਏ ਸਾਰੇ ਦਾ ਸਾਰਾ ਜਿੰਨਾ ਵੀ ਹੈਗਾ। ਅਸੀਂ ਜ਼ਿਆਦਾਤਰ ਐਕਸਪੋਰਟ ਕਰਦੇ ਹੈਗੇ ਆ। ਪੋਰਟਾਂ ਦੇ ਕੰਜੈਸ਼ਨ ਹੋਣ ਕਰਕੇ ਪੋਰਟਾਂ ਆਪਣਾ ERD ਵਗੈਰਾ ਚੇਂਜ ਕਰ ਦਿੰਦੀਆਂ। ਕੋਈ ਸਾਡੇ ਕੋਲ ERD ਨਹੀਂ ਹੁੰਦੀ। ਹੁਣ ਡੌਗ ਕੱਟ ਹੈ ਜਿਹੜਾ ਸ਼ਿਪਿੰਗ ਲਾਈਨਾਂ ਦੇ 2-2 ਦਿਨ ਪਹਿਲਾਂ ਹੋ ਜਾਂਦੇ ਹੈਗੇ ਆ ERD ਤੋਂ। ਉਹ ਸ਼ਿਪਿੰਗ ਲਾਈਨ ਇੱਕ ਦਿਨ ਪਹਿਲਾਂ ਆ ਕੇ ERD ਚੇਂਜ ਕਰ ਦਿੰਦੇ ਹੈਗੇ। ਪੋਰਟ ਵੀ ਅਸੀਂ ਇਹ ਰਿਸੀਵ ਨਹੀਂ ਕਰ ਸਕਦੇ। ਹੁਣ ਤਕਰੀਬਨ 3-3 4-4 ਵੀਕਾਂ ਤੋਂ ਕੰਟੇਨਰ ਆ ਜਿਹੜੇ ਸਾਡੇ ਯਾਰਡਾਂ ਦੇ ਵਿੱਚ ਪਏ ਹੈਗੇ ਆ। ਹੁਣ ਜਦੋਂ ਡਰਾਈਵਰ ਚੱਕ ਕੇ ਲੈ ਕੇ ਆਉਂਦੇ ਹੈਗੇ ਯਾਰਡ ਨੂੰ, ਕੰਟੇਨਰ ਯਾਰਡ 'ਚੋਂ ਲੈ ਕੇ ਜਾਣੇ ਆ, ਸਾਨੂੰ ਕੋਸਟ ਵੀ ਐਕਸਟਰਾ ਹੋ ਰਹੀ ਹੈਗੀ ਹੈ। ਪਰ ਸਾਡੇ ਕੋਲ ਹੁਣ ਕਿਉਂਕਿ ਇਕਵਿਪਮੈਂਟ ਜਿਹੜੀ ਹੈਗੀ ਉਨੀ ਹੋਣ ਦੇ ਕਾਰਨ ਸਾਨੂੰ ਜਿਹੜਾ ਹੈਗਾ ਕਿ ਅਸੀਂ ਵੀ ਉਹ ਇਸ ਤਰ੍ਹਾਂ ਕਰਨਾ ਪੈਂਦਾ ਹੈਗਾ। ਯਾਰਡ 'ਚ ਲਿਆਉਣੇ ਪੈਂਦੇ ਹੈਗੇ ਕੰਟੇਨਰ। ਹੁਣ ਯਾਰਡਾਂ ਦੇ ਵਿੱਚ ਸਾਡੇ ਕੋਲ ਪਾਰਕਿੰਗ ਲਈ ਵੀ ਜਗ੍ਹਾ ਹੈ ਨਹੀਂ। ਸੋ ਸਾਡੇ ਕੋਲ ਲਿਮਿਟਿਡ ਇਕਵਿਪਮੈਂਟ ਹੈਗਾ ਜੀ। ਹੁਣ ਮੇਰੇ ਕੋਲ 10 ਚੈਸੀਆਂ, ਉਹਨਾਂ 'ਚੋਂ 5 ਚੈਸੀਆਂ ਮੇਰੀਆਂ ਟਾਈਡ ਅਪ ਹੋ ਗਈਆਂ। ਐਵਰਗ੍ਰੀਨ ਸ਼ਿਪਿੰਗ ਲਾਈਨ ਆ, ਉਹ ਸਾਡੇ ਕੰਟੇਨਰ ਲੈਂਦੀ ਨਹੀਂ ਪਈ। ਸੋ ਸਾਡਾ ਸਾਰਾ ਇਕਵਿਪਮੈਂਟ ਟਾਈਡ ਅਪ ਹੋਇਆ ਉਸ ਕਰਕੇ। ਕੁਛ ਹੁਣ ਜਿਹੜੇ ਯਾਰਡਸ ਦੇ ਵਿੱਚ ਜਾਂ ਕੰਜਸਟਡ ਹੋਇਆ ਉਹ ਸਾਰਾ ਕੁਛ ਸੇਫਟੀ ਇਸ਼ੂ ਦੇ ਵਿੱਚ ਆਉਂਦਾ। ਪਲੱਸ ਸਾਡੀ ਜਿਹੜੀ ਕੁਆਲਿਟੀ ਲਾਈਫ ਉਹ ਵੀ ਬਿਲਕੁਲ ਡੈਡ ਹੀ ਆ। ਵੀਕਐਂਡ ਤੇ ਪੋਰਟ ਖੋਲ੍ਹਦੇ ਆ, ਸੈਚਰਡੇ ਸੰਡੇ, ਫਿਰ ਉਹ ਸਾਡੇ ਲਈ ਬੜੀ ਹਾਰਡ ਸਿਚੁਏਸ਼ਨ ਆ ਜਾਂਦੀ ਹੈ। ਨਾ ਤਾਂ ਕੋਈ ਡਰਾਈਵਰ ਹੀ ਮੰਨਦਾ, ਉਹ ਵੀ ਚਾਹੁੰਦੇ ਆ ਵੀ ਅਸੀਂ ਕੁਆਲਿਟੀ ਲਾਈਫ ਆਪਣੇ ਘਰ ਵਿੱਚ ਬਿਤਾਈਏ ਵੀਕਐਂਡ। ਅਤੇ ਸਾਡੇ ਲਈ ਵੀ ਇੱਦਾਂ ਆਲ ਦਾ ਟਾਈਮ ਇਕਵਿਪਮੈਂਟ ਨੂੰ ਵੀ ਚੈੱਕ ਕਰਨਾ, ਉਹ ਹੋ ਸਕਦਾ ਛੁੱਟੀ 'ਤੇ ਹੋਣ, ਪਰ ਸਾਡੀਆਂ ਤਾਂ 7 ਡੇਜ਼ ਏ ਵੀਕ ਹੀ ਸਾਨੂੰ ਰਹਿਣਾ ਪੈਂਦਾ ਯਾਰਡ 'ਚ। ਇਹ ਤਕਰੀਬਨ ਹੁਣ ਲੰਬਰ ਵੀ ਸਾਰਾ ਉਸੇ ਤਰੀਕੇ ਨਾਲ ਪਿਆ। ਪੇਪਰ ਵਗੈਰਾ ਹੁਣ ਅਸੀਂ ਜ਼ਿਆਦਾਤਰ ਐਕਸਪੋਰਟ ਕਰ ਰਹੇ ਹੈਗੇ, ਪੇਪਰ ਤੇ ਲੰਬਰ ਜ਼ਿਆਦਾ ਕਰਦੇ ਹੈਗੇ ਆ। ਹੁਣ ਸਕ੍ਰੈਪ ਵਗੈਰਾ ਵੀ ਜਿਹੜੀ ਵੀ ਚੀਜ਼ ਹੈਗੀ ਹੈ, ਮਤਲਬ ਕਿ ਹਰ ਇੱਕ ਚੀਜ਼ ਸਟੱਕ ਪਈ ਹੈਗੀ ਹੈ। ਤਕਰੀਬਨ ਪਿਛਲੀ ਵੀਕ ਤੋਂ ਐਕਸਪੋਰਟ ਕਿਸੇ ਪੋਰਟ ਨੇ ਰਿਸੀਵ ਨਹੀਂ ਕੀਤਾ। ਮਾੜੇ ਸਿਹਤ ਪ੍ਰਬੰਧਾਂ ਕਾਰਨ ਅਲਬਰਟਾ ਸੂਬਾ ਕਾਫੀ ਸੁਰਖੀਆਂ ਵਿੱਚ ਹੈ ਤੇ ਲੋਕ ਲਗਾਤਾਰ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ। ਤੇ ਹੁਣ ਸਕੂਲ ਖੁੱਲਣ ਨਾਲ ਵਿਦਿਆਰਥੀਆਂ ਦੀ ਸੁਰੱਖਿਆ ਉੱਤੇ ਵੀ ਸਵਾਲ ਉੱਠ ਰਹੇ ਨੇ। ਇਸ ਸੰਬੰਧੀ ਕੈਲਗਰੀ ਤੋਂ ਡਾਕਟਰ ਜੇ ਵਿਪਨਡ ਨੇ ਮੌਜੂਦਾ ਹਾਲਾਤਾਂ ਉੱਤੇ ਆਪਣੀ ਜਾਣਕਾਰੀ ਸਾਂਝੀ ਕੀਤੀ ਹੈ। Well, it's crazy, but it's not really a surprise. Let's be honest. When they opened up for schools on September 1st, we had virtually no protection for kids. And I've been actually saying for a couple of months now that it's like they intentionally want the children to get sick. It's this fear that they're aiming for herd immunity through the kids. But let's look at it. Like, they had no masking rules at all in place. There was no reporting from AHS to the schools if there were any positives, and no reporting from the schools to parents if there were positives. And even if there were multiple positives, no action would be taken. Even now, we're having these outbreaks that are being announced, but what does that mean? Until yesterday, we didn't have any plan in place to deal with these outbreaks. And then yesterday they put in place that if there are 3 positives in a classroom, then that classroom moves online. So really zero protection for the kids. And it's hard to imagine that this is just true incompetence. It seems intentional that they wanted this to rip through the children. Well, it's a start, but in my mind, we have such high transmission rates, especially in that 5 to 11 range, kids that are in school that can't be vaccinated. Why are we not just putting the kids online for 2 or 3 weeks while we solve this, while we do
ventilation assessments, while we get the numbers down so that when they go back into school, there's not that high level of transmission. About 50% of kids that get COVID are asymptomatic. So if you've stopped asymptomatic testing like Alberta has, you're still going to have this ripping through the population because nobody knows that it's there. ਮੈਨੀਟੋਬਾ ਦੇ ਚੋਣ ਨਿਗਰਾਨ ਇਸ ਦਾਅਵੇ ਦੀ ਜਾਂਚ ਕਰ ਰਹੇ ਨੇ ਕਿ ਕੇਂਦਰੀ ਦੇ ਸਮਰਥਕ ਜਿਸ ਪ੍ਰੋਵਿੰਸ਼ੀਅਲ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੇ ਉਮੀਦਵਾਰ ਵਜੋਂ ਅਯੋਗ ਠਹਿਰਾਇਆ ਗਿਆ ਸੀ ਨੇ ਹੋਰ ਲੋਕਾਂ ਦੀ ਮੈਂਬਰਸ਼ਿਪ ਖਰੀਦਣ ਦੀ ਪੇਸ਼ਕਸ਼ ਕੀਤੀ ਹੈ ਜੋ ਕਿ ਗੈਰ ਕਾਨੂੰਨੀ ਜਾਪਦੀ ਹੈ। ਇਸ ਮੁੱਦੇ ਉੱਤੇ ਹੁਣ ਸਿਆਸਤ ਕਾਫੀ ਪੱਕ ਚੁੱਕੀ ਹੈ। ਮੈਨੀਟੋਬਾ ਵਿੱਚ ਐਨਡੀਪੀ ਪਾਰਟੀ ਵੱਲੋਂ ਇਸ ਮਾਮਲੇ ਸੰਬੰਧੀ ਕੀ ਖੁਲਾਸਾ ਕੀਤਾ ਗਿਆ ਜ਼ਰਾ ਤੁਸੀਂ ਵੀ ਸੁਣੋ। Now we know that the PC leadership has been going on for quite some time now, and there has been numerous reports in the public about the former chief financial officer of the PC party of Manitoba being supported by illegal memberships in the PC party, if these statements prove to be correct. The bottom line is that under elections law in Manitoba, nobody can pay for somebody else's membership in a political party. And yet it appears as though that has been happening as part of the PC leadership race. And not only has it been happening, but some folks have even been bragging about it. But what's most concerning to me, and what I want to draw the attention of the people of Manitoba to, is that the PC party itself has not renounced these memberships and has not returned this money. That means that the PC party of Manitoba could be sitting on tens of thousands of dollars and thousands of memberships that it knows are wrong. If we do a little bit of simple arithmetic, some of the stories said that these could be as many as 4,000 memberships. At $20 a pop, that means $80,000 in revenue for the PC party of Manitoba that they can use to fight the next election. And yet they're sitting on that money even though they know that it is wrong. It's a fundamental question of fairness. I don't think anyone in Manitoba believes that you should be able to buy your way into the Premier's office. And I don't think anyone in this province wants to see who the next Premier is decided by what could be illegal means. And so as a result, we've taken action. We've written to the Elections Commissioner of Manitoba and we've filed a complaint about this process. Now, what is significant about this is that even though elections processes usually take a long time even to get some sort of response, the Elections Commissioner has already gotten back to us and has told us that he will look into this, and as a result, he is starting to investigate this matter. So this is something that needs to be taken very, very seriously. ਓਨਟਾਰੀਓ ਦੇ ਸੋਲਿਸਿਟਰ ਜਨਰਲ ਸਿਲਵੀਆ ਜੇਨਸ ਨੇ ਕੈਂਬਰਿਜ ਵਿੱਚ ਇੱਕ ਕਾਨਫਰੰਸ ਕੀਤੀ ਜਿੱਥੇ ਉਹਨਾਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਲਈ $20 ਮਿਲੀਅਨ ਦੀ ਡਿਟੈਚਮੈਂਟ ਦੀ ਉਸਾਰੀ ਸ਼ੁਰੂ ਕਰਵਾਉਣ ਦੀ ਗੱਲ ਆਖੀ। ਇਸ ਕਾਨਫਰੰਸ ਵਿੱਚ ਹੋਰ ਵੀ ਕਈ ਸੰਬੰਧਿਤ ਅਧਿਕਾਰੀਆਂ ਤੇ ਆਗੂ ਸ਼ਾਮਿਲ ਹੋਏ। ਇਸ ਨਵੀਂ ਸਹੂਲਤ ਵਿੱਚ ਅਪਡੇਟ ਟੈਕਨੋਲੋਜੀ, 3 ਹੋਲਡਿੰਗ ਸੈੱਲ ਅਤੇ ਇੱਕ ਰਿਪੇਟਿੰਗ ਸੈਂਟਰ ਸ਼ਾਮਿਲ ਹੋਣਗੇ ਤੇ ਇਹ ਕਾਰਜ 2023 ਤੱਕ ਖਤਮ ਹੋਣ ਦੀ ਸੰਭਾਵਨਾ ਵੀ ਉਹਨਾਂ ਜਤਾਈ ਹੈ। It's a real pleasure to be with you in person, to break ground for the new OPP facility that will serve the people of Cambridge and the surrounding communities. In a world recently dominated by Zoom meetings and virtual events, being with you all in person today is an important reminder of the important work that those on the front lines, including Ontario's dedicated police officers, perform every day. In times of need, the police always have the backs of Ontarians, which is why it is so important for our government in turn to have the backs of our officers. From day one, this government and Premier Ford has never wavered in our commitment to ensuring that Ontarians' frontline police have the tools, resources, and supports they need to do their jobs effectively. And this includes state-of-the-art facilities that can meet the demands of modern police operations. That's what police expect from their government, and that's what the people of Ontario expect from one of North America's finest police services. When this 1,700 square foot facility is ready to be put into use by the OPP in mid-2023, it will provide a modern infrastructure designed to support ever-changing technology requirements, spacious and secure evidence vaults, 3 holding cells, as well as closed-circuit television technology and other advanced security features.
This detachment is part of a broader province-wide modernization strategy, originally valued at $182 million to replace 9 aging OPP facilities with 21st century detachments across all corners of the province. Following the fire that destroyed the previous Cambridge detachment building in 2018, Ontario stepped up and added Cambridge to the list of detachments to be rebuilt, bringing the total to 10 and the investment to over $200 million. For over a century, the OPP have protected communities across our province. As this new building takes shape, it will be a source of pride for the entire OPP, and I hope for the residents of Cambridge and travelers on our provincial highway. I would now like to invite OPP Commissioner Creek to say a few words. Since being appointed in 2019, Commissioner Creek has been a fierce advocate of our OPP officers serving across Ontario. Officer safety and staff safety is his #1 priority. ਸਥਾਨਕ ਕਾਰੋਬਾਰੀ ਬਲਰਾਜ ਮਾਨ ਨੂੰ ਕੁਆਂਟਲਿਨ ਪੋਲੋਟੈਕਨਿਕ ਯੂਨੀਵਰਸਿਟੀ ਵੱਲੋਂ ਇੱਕ ਅਹਿਮ ਅਵਾਰਡ ਨਾਲ ਨਵਾਜ਼ਿਆ ਗਿਆ ਹੈ, ਜਿਨ੍ਹਾਂ ਅਨੁਸਾਰ ਉਹਨਾਂ ਦੇ ਵਿਦਿਆਰਥੀ ਮਿਹਨਤ ਕਰ ਕਿਸੇ ਬੁਲੰਦੀ ਤੇ ਪਹੁੰਚੇ ਨੇ। ਮਾਨ ਉਹਨਾਂ ਦੀ ਇੱਕ ਵੱਡੀ ਉਦਾਹਰਨ ਨੇ। ਉਧਰ ਮਾਨ ਵੀ 35 ਸਾਲ ਪਹਿਲਾਂ ਇੱਥੇ ਕੋਰਸ ਕਰ ਕੰਸਟਰਕਸ਼ਨਜ਼ ਮੈਨੇਜਮੈਂਟ ਇੰਡਸਟਰੀ ਵਿੱਚ ਮੱਲਾਂ ਹੀ ਨਹੀਂ ਮਾਰ ਰਹੇ, ਬਲਕਿ ਦੁਨੀਆ ਭਰ ਵਿੱਚ ਉਹਨਾਂ 16 ਕੰਪਨੀਆਂ ਵੀ ਸਥਾਪਿਤ ਕੀਤੀਆਂ ਨੇ। ਅਵਾਰਡ ਜਿਹੜਾ ਆ ਡਿਸਟਿੰਗੁਇਸ਼ ਅਲਮਨਾਈ ਅਵਾਰਡ ਆ, ਜਿਹੜੇ ਪੁਰਾਣੇ ਸਟੂਡੈਂਟ ਗ੍ਰੈਜੂਏਟ ਆ ਉਹਨਾਂ ਦੀ ਹਿਸਟਰੀ ਨੂੰ ਦੇਖ ਕੇ ਸਕੂਲ ਨੇ ਆਨਰ ਕੀਤਾ। ਮੈਨੂੰ ਤਾਂ ਇਹਦਾ ਪਤਾ ਵੀ ਨਹੀਂ ਸੀ ਉਹ ਕਰ ਰਹੇ ਆ, ਬਟ ਇਟਸ ਅ ਪਲੇਜ਼ੈਂਟ ਸਰਪ੍ਰਾਈਜ਼ ਫॉर ਮੀ। ਮੇਰਾ ਸਫ਼ਰ KPU ਨਾਲ 84 ਤੋਂ 86 ਦੇ ਵਿੱਚ ਸਿਵਲ ਐਂਡ ਸਟਰਕਚਰ ਇੰਜੀਨੀਅਰਿੰਗ ਤੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਕਾਲਜ ਦੇ ਪ੍ਰੋਫੈਸਰਾਂ ਦੀ ਐਕਚੁਅਲੀ ਇੱਕ ਰეკਮੈਂਡੇਸ਼ਨ ਤੇ ਮੈਨੂੰ ਜੌਬ ਮਿਲ ਗਈ ਸੀ ਇੱਥੇ BC ਦੇ ਵਿੱਚ। ਵਨ ਥਿੰਗ ਲੈਡ ਟੂ ਦ ਅਨਦਰ, ਫਿਰ ਆਪਣੇ ਬਿਜ਼ਨਸ ਸ਼ੁਰੂ ਕਰ ਲਿਆ। ਸਾਡਾ ਜਿਹੜਾ ਕੰਮ ਹੈ ਉਸੇ ਧੰਦੇ ਨਾਲ ਰਿਲੇਟਡ ਆ, ਚਾਹੇ ਇਨਫਰਾਸਟਰਕਚਰ, ਚਾਹੇ ਬਿਲਡਿੰਗਾਂ ਨਵੀਆਂ ਬਣਾਉਣੀਆਂ, ਰਿਪੇਅਰ ਕਰਨੀਆਂ, ਵਾਟਰਪ੍ਰੂਫ ਕਰਨਾ, ਰੂਫਿੰਗ ਜਾਂ ਸਿਵਲ ਇਨਫਰਾਸਟਰਕਚਰ, ਸੂਅਰ ਸਿਸਟਮ ਉਹਨਾਂ ਨੂੰ ਕਰਨਾ, ਜਾਂ ਸਾਈਜ਼ਮਿਕ ਸਟਰੈਂਥਨਿੰਗ ਕਰਨੀ, ਜਿਹੜੀ ਭੂਚਾਲ ਤੋਂ ਸੇਫ ਬਣਾਉਣੀਆਂ ਬਿਲਡਿੰਗਾਂ, ਉਹੋ ਜਿਹਾ ਕੰਮ ਕਰਦੇ ਹਾਂ। ਸਾਡੇ ਕੋਲ 16 ਕੰਪਨੀਆਂ ਵਰਲਡ ਵਾਈਡ, ਚਾਹੇ ਉਹ ਕੈਨੇਡਾ ਪਲੇਸ ਹੋਵੇ, ਗ੍ਰੈਨਵਲ ਸਕੁਆਇਰ ਹੋਵੇ, ਸਟੈਨਲੀ ਪਾਰਕ ਸੀਵੈਲ ਹੋਵੇ, ਫਿਲਟਰੇਸ਼ਨ ਪਲਾਂਟ ਹੋਣ ਨਾਰਥ ਵੈਨਕੂਵਰ ਦੇ, ਜਾਂ ਆਪਣੇ ਹੁਣ ਰੀਸੈਂਟਲੀ ਵੀ ਫਿਨਿਸ਼ਡ ਐਬਸਫੋਰਡ ਦੇ ਵਿੱਚ ਸੂਏਜ ਟਰੀਟਮੈਂਟ ਪਲਾਂਟ ਆ, ਤੇ ਸਰਪੈਂਟਾਈਨ ਰਿਵਰ ਦੇ ਲੌਕਸ ਆ ਹੇਅਰ ਇਨ ਵੈਨਕੂਵਰ, ਸਰੀ। तो आई थिंक ਵੀ ਕਾਫੀ ਕੰਮ ਕੀਤਾ ਹੈ, ਰਾਈਟ। ਜਿਹੜਾ ਮੇਰੇ ਕੋਲ ਆਲਸੋ ਮੇਰੀ ਬੈਕਗਰਾਉਂਡ ਦੇ ਪਿੱਛੇ ਮੈਂ ਪਾਰਟਨਰ ਸੀ ਇੰਜੀਨੀਅਰਿੰਗ ਕੰਪਨੀ 'ਚ। ਮੋਸਟ 90% ਆਫ ਦ ਕੰਕਰੀਟ ਦੈਟ ਵਾਜ਼ ਟੈਸਟਡ ਇਨ ਲੋਅਰ ਮੇਨਲੈਂਡ ਦੈਟ ਵਾਜ਼ ਆਰ ਕੰਪਨੀ ਮੈਟਰੋ ਟੈਸਟਿੰਗ। ਹੁਣ ਤਾਂ ਆਈ ਮੂਵਡ ਔਨ, ਰਾਈਟ। ਸੋ ਆਈ ਥਿੰਕ ਮੇਰੇ ਫਿੰਗਰਪ੍ਰਿੰਟ ਤਾਂ ਕਾਫੀ ਆ ਟਾਊਨ ਦੇ ਵਿੱਚ, ਰਾਈਟ। ਤੇ ਆਲਸੋ ਅਦਰ ਪਲੇਸਿਸ ਇਨ ਨਾਰਥ ਵੈਸਟ ਨਾਓ, ਐਂਡ ਜੌਬ ਸਾਡੇ ਕੋਲ ਸੀਟੈਕ ਏਅਰਪੋਰਟ ਹੈਗਾ ਜੌਬ ਸਾਡੇ ਕੋਲ, ਹਵਾਈ 'ਚ ਅਸੀਂ ਕੀਤੇ ਆ, ਰੋਜ਼ਵੈਲਟ ਬ੍ਰਿਜ, ਤੇ ਇੰਡੀਆ ਦੇ ਵਿੱਚ ਅਹਿਮਦਾਬਾਦ, ਨਿਊ ਦਿੱਲੀ 'ਚ ਸਾਡੇ ਪ੍ਰੋਜੈਕਟ ਕਰਨ ਲਈ ਚੱਲ ਰਿਹਾ ਹੈ। Balraj is a fantastic example of how successful our graduates can be, and we're obviously proud of him for that. But I think what's even more special about him is how he gives back and how he's helping the next generation of leaders in the community. And a prime example of that is he's on our KPU Foundation board, and makes a difference in students' lives all the time. ਜਿਹੜੇ ਬੰਦੇ ਕੰਮ ਵੀ ਕਰਦੇ ਇੱਥੇ ਰਹਿੰਦੇ ਆ ਉਹਨਾਂ ਲਈ ਆਈਡੀਅਲ ਇੰਸਟੀਚਿਊਟ, ਤੇ ਇੱਦਾਂ ਨਹੀਂ ਵੀ ਕੋਈ ਪੜ੍ਹਾਈ ਦਾ ਕੋਈ ਇਹਦਾ ਸਟੈਂਡਰਡ ਘਟਿਆ। ਇਨਫੈਕਟ ਮੇਰੀ ਲਾਈਫ ਦੇ ਵਿੱਚ ਤਾਂ ਮੈਨੂੰ ਹੈਲਪ ਹੀ ਹੋਈ ਆ, ਰਾਈਟ, ਬਿਕਾਜ਼ ਯੂ ਕੈਨ ਅਪਰੋਚ ਯੂਰ ਇੰਸਟਰਕਟਰਸ ਐਂਡ ਅਦਰ ਫੈਲੋ ਸਟੂਡੈਂਟਸ, ਤੁਹਾਡੇ ਨਾਲ ਕਲੀਜੀਐਲਿਟੀ ਜੇ ਬਣ ਜਾਂਦੀ ਹੈ। ਕਈ ਵਾਰ ਨਵੇਂ ਮੁਲਕ 'ਚ ਆਉਂਦੇ ਆ, ਤੁਹਾਨੂੰ ਡਿਪਰੈਸ਼ਨ ਹੋ ਜਾਂਦਾ, ਤੁਸੀਂ ਸੋਚਦੇ ਵੀ ਕਿੱਥੇ ਆ ਗਏ, ਰਾਈਟ। ਪਿੱਛੇ ਵਧੀਆ ਸੀ ਹਾਲਾਤ ਹੋਇਆ, ਘਰਦਿਆਂ ਨੂੰ ਆਪਾਂ ਨੂੰ ਫਿਕਰ ਨਹੀਂ ਸੀ ਇੱਥੇ ਕੰਮ ਵੀ ਕਰਨਾ। ਬਟ ਹੈਵ ਫੇਥ, ਕੈਨੇਡਾ ਇਜ਼ ਅ ਗ੍ਰੇਟ ਕੰਟਰੀ। ਮੇਰੀ ਐਗਜ਼ਾਮਪਲ ਦੇਖ ਲਓ, ਅਸੀਂ ਤਾਂ ਕੁਛ ਵੀ ਨਹੀਂ ਸੀ ਲੈ ਕੇ ਆਏ, ਜਿਹੜੇ ਨਵੇਂ ਸਟੂਡੈਂਟ ਉਹ ਤਾਂ ਫਿਰ ਵੀ ਕੁਛ ਨਾ ਕੁਛ ਲੈ ਕੇ ਆਉਂਦੇ ਆ, ਰਾਈਟ। ਤੇ ਆਈ ਥਿੰਕ ਬੀ ਪੋਜ਼ੀਟਿਵ ਐਂਡ ਮਿਹਨਤ ਕਰੋ। ਜੇ ਤੁਸੀਂ ਕਿਸੇ ਲਈ ਕੰਮ ਕਰਦੇ ਆ, ਉਹਨਾਂ ਦਾ ਮੁੱਲ ਮੋੜੋ, ਰਾਈਟ। ਤੁਹਾਨੂੰ ਪੀਪਲ ਨੋਟਿਸ ਕਰਦੇ ਆ, ਤੇ ਤੁਸੀਂ ਇਸ ਪੋਜੀਸ਼ਨ 'ਚ ਆ, ਤੁਸੀਂ ਆਪ ਕਿਸੇ ਨੂੰ ਐਮਪਲੋਏ ਕਰਦੇ ਤਾਂ ਉਹਨਾਂ ਨੂੰ ਵੀ ਉਹਦਾ ਬਣਦਾ ਮੁੱਲ ਦਿਓ, ਰਾਈਟ। ਆਈ ਥਿੰਕ ਯੂ ਰਾਈਜ਼ ਟੂਗੈਦਰ ਜਿੱਦਾਂ ਕਹਿੰਦੇ ਹੁੰਦੇ, ਉਹ ਹਿਸਾਬ ਨਾਲ ਆਈ ਥਿੰਕ ਡਿਸਕਰੇਜ ਨਹੀਂ ਹੋਣਾ, ਰਾਈਟ। ਪੋਜ਼ੀਟਿਵ ਆਊਟਲੁੱਕ ਰੱਖੋ। ਵਾਈਟ ਹਾਊਸ ਨੇ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਗ੍ਰੀਨ ਕਾਰਡ ਜਾਰੀ ਕਰਨ ਨਾਲ ਜੁੜੀ ਪ੍ਰਣਾਲੀ ਵਿੱਚ ਦੇਰੀ ਦੀ ਸਮੱਸਿਆ ਨੂੰ ਦੂਰ ਕਰਨਾ ਚਾਹੁੰਦੇ ਨੇ। ਹਜ਼ਾਰਾਂ ਪ੍ਰਭਾਵਸ਼ਾਲੀ ਭਾਰਤੀ ਟੈਕਨੋਲੋਜੀ ਪੇਸ਼ੇਵਰਾਂ ਨੂੰ ਗ੍ਰੀਨ ਕਾਰਡ ਦੇਣ ਵਿੱਚ ਬਹੁਤ ਜ਼ਿਆਦਾ ਦੇਰੀ ਭਾਰਤੀ ਅਮਰੀਕੀ ਅਤੇ ਇੱਥੇ ਰਹਿਣ ਵਾਲੇ ਉਹਨਾਂ ਦੇ ਨਿਰਭਰ ਬੱਚਿਆਂ ਦੀ ਚਿੰਤਾ ਦਾ ਮੁੱਖ ਕਾਰਨ ਹੈ। ਅਜਿਹੇ ਲੋਕਾਂ ਨੂੰ ਗ੍ਰੀਨ ਕਾਰਡ ਜਾਰੀ ਕਰਨ ਦੀ ਪ੍ਰਕਿਰਿਆ ਵਿੱਚ ਕਦੇ-ਕਦੇ ਦਹਾਕੇ ਲੱਗ ਜਾਂਦੇ ਨੇ।
ਵਾਈਟ ਹਾਊਸ ਦੀ ਪ੍ਰੈਸ ਸਕੱਤਰ ਜੇਨ ਸਾਕੀ ਨੇ ਬੀਤੇ ਦਿਨੀ ਆਪਣੇ ਰੋਜ਼ਾਨਾ ਪੱਤਰਕਾਰ ਸੰਮੇਲਨ ਵਿੱਚ ਕਿਹਾ, ਰਾਸ਼ਟਰਪਤੀ ਨਿਸ਼ਚਿਤ ਤੌਰ ਤੇ ਗ੍ਰੀਨ ਕਾਰਡ ਜਾਰੀ ਕਰਨ ਦੀ ਪ੍ਰਕਿਰਿਆ ਵਿੱਚ ਦੇਰੀ ਨੂੰ ਵੀ ਦੂਰ ਕਰਨਾ ਚਾਹੁੰਦੇ ਨੇ। ਸਾਕੀ 1 ਅਕਤੂਬਰ ਨੂੰ ਲਗਭਗ 80,000 ਨਾਲ ਵਰਤੇ ਗਏ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡਾਂ ਦੀ ਬਰਬਾਦੀ ਤੇ ਇੱਕ ਸਵਾਲ ਦਾ ਜਵਾਬ ਦੇ ਰਹੀ ਸੀ, ਜਿਸ ਨੂੰ ਅਧਿਕਾਰਿਤ ਤੌਰ ਤੇ ਕਾਨੂੰਨੀ ਸਥਾਈ ਨਿਵਾਸ ਕਿਹਾ ਜਾਂਦਾ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਵਿੱਚ ਦੱਖਣੀ ਏਸ਼ੀਆਈ ਲੋਕਾਂ ਵੱਲੋਂ 3 ਅਕਤੂਬਰ ਨੂੰ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਵਿੱਚ ਹੋਈ ਹਿੰਸਾ ਦੇ ਵਿਰੋਧ ਵਿੱਚ ਰੈਲੀ ਕੱਢੀ ਗਈ। ਦੱਸ ਦਈਏ ਕਿ ਇਸ ਹਿੰਸਾ ਵਿੱਚ 4 ਕਿਸਾਨਾਂ ਸਮੇਤ 8 ਲੋਕਾਂ ਦੀ ਮੌਤ ਹੋ ਗਈ ਸੀ। ਬਦਲਵੀ ਰਾਜਨੀਤੀ ਨੂੰ ਕਵਰ ਕਰਨ ਵਾਲੀ ਇੱਕ ਆਨਲਾਈਨ ਮੀਡੀਆ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਰੈਲੀ ਸ਼ੁੱਕਰਵਾਰ ਨੂੰ ਸਰੀ ਵਿੱਚ ਇੰਡੀਅਨ ਵੀਜ਼ਾ ਅਤੇ ਪਾਸਪੋਰਟ ਐਪਲੀਕੇਸ਼ਨ ਸੈਂਟਰ ਦੇ ਬਾਹਰ ਆਯੋਜਿਤ ਕੀਤੀ ਗਈ ਸੀ। ਭਾਗੀਦਾਰਾਂ ਨੇ ਮਿਸ਼ਰਾਂ ਨੂੰ ਮੁਅੱਤਲ ਕਰਨ ਤੋਂ ਇਲਾਵਾ ਪੀੜਤ ਪਰਿਵਾਰਾਂ ਲਈ ਨਿਆਂ ਅਤੇ ਇਸ ਵਿੱਚ ਸ਼ਾਮਿਲ ਲੋਕਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਸਾਰੀ ਰੈਲੀ ਵਿੱਚ ਹਿੱਸਾ ਲੈਣ ਵਾਲਿਆਂ ਨੇ ਪਿਓ ਪੁੱਤਰ ਵਿਰੁੱਧ ਕਾਰਵਾਈ ਅਤੇ ਖੇਤੀਬਾੜੀ ਕਾਨੂੰਨ ਰੱਦ ਕਰਨ ਦੀ ਮੰਗ ਕੀਤੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਵਿੱਚ ਲੰਘੀ 5 ਅਕਤੂਬਰ ਨੂੰ ਇੱਕ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੀੜਤ ਦੀ ਪਛਾਣ ਸਰੀ ਦੇ ਰਹਿਣ ਵਾਲੇ 28 ਸਾਲਾ ਸ਼ਰਨਬੀਰ ਸਿੰਘ ਸੋਮਲ ਵਜੋਂ ਹੋਈ ਹੈ। ਇਹ ਗੋਲੀਬਾਰੀ ਦੀ ਘਟਨਾ ਸ਼ਰਨਬੀਰ ਸਿੰਘ ਦੇ 124 ਸਟਰੀਟ ਤੇ 80 ਐਵੀਨਿਊ ਸਥਿਤ ਘਰ ਦੇ ਬਾਹਰ ਵਾਪਰੀ। ਸ਼ਰਨਬੀਰ ਸਿੰਘ ਸੋਮਲ ਘਰ ਦੇ ਬਾਹਰ ਬਣੇ ਡਰਾਈਵ ਵੇ ਵਿੱਚ ਜ਼ਖਮੀ ਹਾਲਾਤ ਵਿੱਚ ਮਿਲਿਆ ਸੀ, ਜਿਸ ਨੂੰ ਪੈਰਾਮੈਡੀਕਲ ਵੱਲੋਂ ਸਥਾਨਕ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸਨੇ ਦਮ ਤੋੜ ਦਿੱਤਾ। ਇੰਟਰੋਗੇਟਿਡ ਹੋਮੋਸਾਈਡ ਇਨਵੈਸਟੀਗੇਸ਼ਨ ਟੀਮ ਦੇ ਅਧਿਕਾਰੀ ਸ਼ਰਨਬੀਰ ਸਿੰਘ ਸੋਮਲ ਦੇ ਕਤਲ ਦੀ ਜਾਂਚ ਕਰ ਰਹੇ ਨੇ। ਜਾਂਚਕਰਤਾਵਾਂ ਮੁਤਾਬਕ ਸ਼ਰਨਬੀਰ ਦਾ ਕਤਲ ਮਿੱਥ ਕੇ ਕੀਤਾ ਗਿਆ ਲੱਗ ਰਿਹਾ ਹੈ ਅਤੇ ਇਹ ਮਾਮਲਾ ਚੱਲ ਰਹੀ ਗੈਂਗਵਾਰ ਨਾਲ ਜੁੜਿਆ ਹੋਇਆ ਹੈ। ਉੱਤਰੀ ਅਫਗਾਨਿਸਤਾਨ ਵਿੱਚ ਸ਼ੀਆ ਮੁਸਲਿਮ ਨਮਾਜ਼ੀਆਂ ਨਾਲ ਭਰੀ ਮਸਜਿਦ ਵਿੱਚ ਸ਼ੁੱਕਰਵਾਰ ਨੂੰ ਹੋਏ ਧਮਾਕੇ ਵਿੱਚ ਘੱਟੋ-ਘੱਟ 100 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਦਰਜਨਾਂ ਜ਼ਖਮੀ ਹੋ ਗਏ। ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਦੌਰਾਨ ਅੱਤਵਾਦੀ ਸਮੂਹ ਇਸਲਾਮਿਕ ਸਟੇਟ ਨੇ ਮਸਜਿਦ ਵਿੱਚ ਹੋਏ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਲਈ ਅਤੇ ਕਿਹਾ ਹੈ ਕਿ ਉਸ ਦੇ ਆਤਮਘਾਤੀ ਹਮਲਾਵਰ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। IS ਨਾਲ ਜੁੜੀ ਆਮਾਮ ਨਿਊਜ਼ ਏਜੰਸੀ ਨੇ ਦੱਸਿਆ ਹੈ ਕਿ ਇਸ ਦੌਰਾਨ ਹੋਏ ਧਮਾਕੇ ਦੇ ਕੁਝ ਘੰਟਿਆਂ ਬਾਅਦ ਇਸ ਦਾਅਵੇ ਦੀ ਜਾਣਕਾਰੀ ਦਿੱਤੀ ਗਈ ਹੈ। ਅਫਗਾਨਿਸਤਾਨ 'ਚ ਤਾਲਿਬਾਨ ਦੇ ਕਬਜ਼ਾ ਕਰਨ ਤੋਂ ਬਾਅਦ ਹਿੰਸਾ 'ਚ ਵਾਧਾ ਦੇਖਿਆ ਗਿਆ ਹੈ। ਤਾਜ਼ਾ ਮਾਮਲਾ ਜਲਾਲਾਬਾਦ ਸ਼ਹਿਰ ਦਾ ਹੈ, ਜਿਸ ਨੇ ਸਨਸਨੀ ਮਚਾ ਦਿੱਤੀ ਹੈ। ਉਗੋਰ ਬਾਗ ਇਲਾਕੇ 'ਚ ਸ਼ੁੱਕਰਵਾਰ ਨੂੰ ਇੱਕ ਬਜ਼ੁਰਗ ਦਾ ਸਿਰ ਕਲਮ ਕਰ ਦਿੱਤਾ ਗਿਆ। ਸਥਾਨਕ ਨਿਵਾਸੀਆਂ ਦੇ ਮੁਤਾਬਕ ਸ਼ੁੱਕਰਵਾਰ ਨੂੰ ਅਗੋਰ ਬਾਗ ਇਲਾਕੇ 'ਚ ਇੱਕ ਬਜ਼ੁਰਗ ਵਿਅਕਤੀ ਦਾ ਸਿਰ ਕੱਟੀ ਲਾਸ਼ ਮਿਲੀ ਹੈ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਤਾਲਿਬਾਨ ਇਸ ਖੇਤਰ 'ਚ ਨਾਗਰਿਕਾਂ ਅਤੇ ਅਫਗਾਨਿਸਤਾਨ ਦੇ ਪਿਛਲੇ ਇਸਲਾਮੀ ਗਣਰਾਜ 'ਚ ਸੇਵਾ ਕਰਨ ਵਾਲਿਆਂ ਨੂੰ ਬੇਰਹਿਮੀ ਨਾਲ ਪਰੇਸ਼ਾਨ ਕਰ ਰਹੇ ਨੇ। ਦੁਬਈ ਪਹਿਲੀ ਵਾਰ ਦੁਨੀਆ ਦੇ ਸਭ ਤੋਂ ਵੱਡੇ ਮੁਕਾਬਲੇ ਮਿਸ ਯੂਨੀਵਰਸ UAE ਕੰਟੈਸਟੈਂਟ ਦਾ ਆਯੋਜਨ ਕਰਨ ਜਾ ਰਿਹਾ ਹੈ। ਮਿਸ ਯੂਨੀਵਰਸ ਆਰਗੇਨਾਈਜੇਸ਼ਨ ਐਂਡ ਯੂਗੇਨ ਇਵੈਂਟ ਨੇ ਵੀਰਵਾਰ ਨੂੰ ਬੁਰਜ ਖਲੀਫਾ ਦੇ ਅਰਮਾਨੀ ਰੈਸਟੋਰੈਂਟ ਵਿੱਚ ਇਸ ਦਾ ਐਲਾਨ ਕੀਤਾ। ਮਿਸ ਯੂਨੀਵਰਸ UAE ਲਈ ਅਰਜ਼ੀ ਦੇਣ ਅਤੇ ਚੋਣ ਪ੍ਰਕਿਰਿਆ 7 ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ। ਸਿਰਫ ਅਧਿਕਾਰਿਤ ਵੈਬਸਾਈਟ ਤੇ ਜਾ ਕੇ ਹੀ ਇਸ ਲਈ ਆਨਲਾਈਨ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਕਿਸੇ ਵੀ ਨਾਗਰਿਕਤਾ ਵਾਲੇ UAE ਦੇ ਸਾਰੇ ਨਿਵਾਸੀ ਜਿਨ੍ਹਾਂ ਦੀ ਉਮਰ 18 ਤੋਂ 20 ਸਾਲ ਦਰਮਿਆਨ ਹੈ, ਮੁਕਾਬਲੇ ਲਈ ਰਜਿਸਟਰ ਕਰਵਾ ਸਕਦੇ ਨੇ। ਚੁਣੇ ਉਮੀਦਵਾਰਾਂ ਨੂੰ ਵਿਅਕਤੀਗਤ ਰੂਪ ਨਾਲ ਫੋਨ ਕਰਕੇ ਕਾਸਟਿੰਗ ਲਈ 15 ਅਕਤੂਬਰ ਨੂੰ ਅਲ ਹਖਤੂਰ ਪਲੇਸ ਹੋਟਲ ਸੱਦਿਆ ਜਾਵੇਗਾ। 20 ਅਕਤੂਬਰ ਨੂੰ ਸਿਰਫ 30 ਮੁਕਾਬਲੇਬਾਜ਼ਾਂ ਦਾ ਐਲਾਨ ਹੋਵੇਗਾ ਜੋ ਮੁਕਾਬਲੇ ਦੇ ਲਾਈਵ ਸ਼ੋਅ ਵਿੱਚ ਹਿੱਸਾ ਲੈ ਸਕਣਗੀਆਂ। ਕੈਲੀਫੋਰਨੀਆ ਵਿੱਚ ਪੰਜਾਬੀ ਬੋਲੀ ਲਈ ਆਖਰੀ ਸਾਹ ਤੱਕ ਸਰਗਰਮ ਰਹਿਣ ਅਤੇ ਪ੍ਰਵਾਸੀ ਪੰਜਾਬੀ ਪੱਤਰਕਾਰੀ 'ਚ ਬਹੁਤ ਅਹਿਮ ਹਿੱਸਾ ਪਾਉਣ ਵਾਲੇ ਬਜ਼ੁਰਗ ਸਰਦਾਰ ਜਗਜੀਤ ਸਿੰਘ ਥਿੰਦ ਪਿਛਲੇ ਦਿਨੀ 91 ਸਾਲ ਦੀ ਉਮਰ ਭੋਗ ਕੇ ਫ੍ਰਿਜ਼ਨੋ ਦੇ ਲਾਗਲੇ ਸ਼ਹਿਰ ਕਰਮਨ ਵਿਖੇ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਦੇਹ ਦਾ ਸੰਸਕਾਰ ਸ਼ਾਂਤ ਭਵਨ ਫਿਊਨਰਲ ਹੋਮ ਫਾਉਲਰ ਵਿਖੇ ਕੀਤਾ ਗਿਆ, ਜਿੱਥੇ ਵੀਕਡੇ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਉਹਨਾਂ ਨੂੰ ਸੇਜਲ ਅੱਖਾਂ ਨਾਲ ਵਿਦਾਇਗੀ ਦਿੱਤੀ। ਆਓ ਨਜ਼ਰ ਮਾਰਦੇ ਹਾਂ ਫ੍ਰਿਜ਼ਨੋ ਕੈਲੀਫੋਰਨੀਆ ਤੋਂ ਨੀਟਾ ਮਾਸ਼ੀਕੇ ਕੁਲਵੰਤ ਤਾਲੀਆਂ ਦੀ ਰਿਪੋਰਟ ਤੇ। ਪੰਜਾਬੀ ਪੱਤਰਕਾਰਤਾ ਦੇ ਬਾਬਾ ਬੋੜ ਤੇ ਫ੍ਰਿਜ਼ਨੋ ਦੀ ਉੱਘੀ ਸ਼ਖਸੀਅਤ ਬਾਪੂ ਜਗਜੀਤ ਸਿੰਘ ਥਿੰਦ ਪਿਛਲੇ ਦਿਨੀ 91 ਸਾਲ ਦੀ ਉਮਰ ਭੋਗ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਅੱਜ ਉਹਨਾਂ ਦੀ ਦੇਹ ਦਾ ਅੰਤਮ ਸੰਸਕਾਰ ਸ਼ਾਂਤ ਭਵਨ ਫਿਊਨਰਲ ਹੋਮ ਫਾਉਲਰ ਵਿਖੇ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਪੰਜਾਬੀਆਂ ਨੇ ਪਹੁੰਚ ਕੇ ਸੇਜਲ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ। ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਸਰਦਾਰ ਜਗਜੀਤ ਸਿੰਘ ਥਿੰਦ ਜਿਹੜੇ ਕਿ 23 ਸਾਲ ਆਪਣੇ ਪਿੰਡ ਬਿੰਜਲ ਜ਼ਿਲ੍ਹਾ ਲੁਧਿਆਣਾ ਦੇ ਸਰਪੰਚ ਰਹੇ, ਇਹਦੇ ਨਾਲ ਉਹਨਾਂ ਨੇ ਤਕਰੀਬਨ 18 ਸਾਲ ਬਲਾਕ ਸੰਮਤੀ
ਦੀ ਮੈਂਬਰਸ਼ਿਪ ਕੀਤੀ ਤੇ ਨਾਲ ਦੀ ਨਾਲ ਉਹ ਤਕਰੀਬਨ 5 ਸਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਤੇ 2 ਵਾਰ ਉਹ ਆਪਣੇ ਪਿੰਡ ਦੇ ਜਿਹੜੀ ਸੁਸਾਇਟੀ ਹੁੰਦੀ ਉਹਦੇ ਸੈਕਟਰੀ ਚੁਣੇ ਗਏ ਤੇ ਇਸੇ ਤਰੀਕੇ ਦੇ ਨਾਲ ਐਫਕੋ ਦੇ ਵਿੱਚ ਉਹ ਡਾਇਰੈਕਟਰ ਵੀ ਰਹੇ। ਇਸ ਮੌਕੇ ਬੋਲਣ ਵਾਲੇ ਬੁਲਾਰਿਆਂ ਵਿੱਚ ਉਹਨਾਂ ਦੀ ਦੋਤਰੀ ਪ੍ਰਨੀਤ ਕੌਰ, ਸੁਰਿੰਦਰ ਮੰਡਾਲੀ, ਸੰਧੂ ਸਿੰਘ ਸੰਘਾ, ਸੰਤੋਖ ਸਿੰਘ, ਮਿਨਹਾਸ ਰਾਜ ਬਰਾੜ, ਚਰਨਜੀਤ ਸਿੰਘ ਬਾਠ, ਜਵਾਈ ਜੋਰਾ ਸਿੰਘ, ਸੁਰਿੰਦਰ ਸਿੰਘ ਨਿੱਜਰ, ਗੁਰਪ੍ਰੀਤ ਨਿੱਜਰ, ਗੁਰਪ੍ਰੀਤ ਸਿੰਘ ਮਾਨ ਅਤੇ ਪੋਤਰਾ ਸੁਖਦੀਪ ਸਿੰਘ ਆਦਿ ਦੇ ਨਾਮ ਜ਼ਿਕਰਯੋਗ ਨੇ। ਉਪਰੰਤ ਭੋਗ ਗੁਰਦੁਆਰਾ ਆਨੰਦਗੜ੍ਹ ਸਾਹਿਬ ਕਰਮ ਵਿਖੇ ਪਿਆ, ਜਿੱਥੇ ਗੁਰਤੇਜ ਸਿੰਘ ਧਾਲੀਵਾਲ, ਕਰਨਲ ਹਰਦੇਵ ਸਿੰਘ ਗਿੱਲ, ਅਮਰੀਕ ਸਿੰਘ ਵਿਰਕ ਆਦਿ ਨੇ ਸ਼ਰਧਾਂਜਲੀ ਦਿੱਤੀ ਅਤੇ ਸਿੱਖ ਕੌਂਸਲ ਵੱਲੋਂ ਸਵਰਗਵਾਸੀ ਜਗਜੀਤ ਸਿੰਘ ਥਿੰਦ ਨੂੰ ਯਾਦ ਪੱਤਰ ਦਿੱਤਾ ਗਿਆ। ਇਸ ਮੌਕੇ ਗੁਰੂ ਘਰ ਦੇ ਕੀਰਤਨੀਏ ਭਾਈ ਸੋਢੀ ਸਿੰਘ ਦੇ ਜਥੇ ਨੇ ਕੀਰਤਨ ਕੀਤਾ। ਅਰਦਾਸ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਿਆ। ਜੀਵੀ ਵਿਛੋੜਾ ਦੇ ਕੇ ਇਸ ਦਾ ਸਾਡੇ ਸਮੂਹ ਪਰਿਵਾਰ ਨੂੰ ਅਤਿਅੰਤ ਦੁੱਖ ਹੈ। ਸਾਡੇ ਬੱਚੇ ਵੀ ਆਉਣਾ ਚਾਹੁੰਦੇ ਸਨ, ਕਿਸੇ ਕਾਰਨ ਕਰਕੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਿਮਾਰੀ ਕੀ ਚੱਲ ਰਹੀ ਹੈ, ਉਹ ਨਹੀਂ ਪਹੁੰਚ ਸਕੇ। ਸੋ ਇਸ ਲਈ ਬਾਤ ਪਰਿਵਾਰ ਸਮੇਤ ਸੁਰਿੰਦਰ ਹੁਣੀ ਆ ਗਏ, ਪਰਿਵਾਰਕ ਸਾਂਝ ਇੰਨੀ ਬਣ ਗਈ ਕਿ ਉਹ ਮੇਰੇ ਵੀ ਬਾਪੂ ਜੀ ਹੋ ਗਏ। ਅੱਜ ਮੇਰਾ ਬਾਪੂ ਚਲੇ ਗਏ। ਸਿੰਘ ਥਿੰਦ ਇੱਕ ਸ਼ਖਸੀਅਤ ਨਹੀਂ ਸਨ, ਇੱਕ ਮਨੁੱਖ ਨਹੀਂ ਸਨ, ਇੱਕ ਆਪਣੇ ਆਪ ਦੇ ਵਿੱਚ ਸੰਸਥਾ ਸੀ। ਇੱਕ ਮਨੁੱਖ ਦਾ ਸੰਸਥਾ ਹੋਣਾ, ਇੱਕ ਸੰਸਥਾ ਤੋਂ ਵੀ ਵੱਧ ਕੰਮ ਕਰਨਾ ਬਹੁਤ ਵੱਡਾ ਕਾਰਜ ਹੁੰਦਾ ਹੈ। ਅਸੀਂ ਸੰਸਥਾਵਾਂ ਦੇ ਵਿੱਚ ਰਹਿ ਕੇ ਵੀ ਉਹ ਕੰਮ ਨਹੀਂ ਕਰ ਸਕਦੇ, ਨਾ ਸਾਡੇ ਤੋਂ ਹੋਇਆ, ਨਾ ਸਾਡੇ ਤੋਂ ਕੀਤਾ ਜਾਣਾ ਹੈ ਜੋ ਇਕੱਲੇ ਸਰਦਾਰ ਜਗਜੀਤ ਸਿੰਘ ਥਿੰਦ ਜੀ ਨੇ ਕਰ ਵਿਖਾਇਆ। ਉਹਨਾਂ ਦਾ ਸੁਭਾਅ ਇਹੋ ਜਿਹਾ ਸੀ ਕਿ ਜਿਹਨੂੰ ਵੀ ਇੱਕ ਵਾਰੀ ਮਿਲ ਲੈਂਦੇ ਸੀ ਉਹ ਉਹਨਾਂ ਦਾ ਹੀ ਹੋ ਜਾਂਦਾ ਸੀ ਜਾਂ ਉਹ ਉਹਦੇ ਹੋ ਜਾਂਦੇ ਸੀ। ਥਿੰਦ ਸਾਹਿਬ ਨੂੰ ਮਿਲਣ ਦਾ ਬਹੁਤ ਵਾਰੀ ਮੌਕਾ ਮਿਲਿਆ, ਬਹੁਤ ਵਾਰੀ ਘਰੇ ਵੀ ਗਏ ਆ ਤੇ ਜਾਂ ਬਾਹਰ ਫੰਕਸ਼ਨਾਂ ਦੇ ਵਿੱਚ ਜਦੋਂ ਕਿਤੇ ਇਕੱਠੇ ਹੁੰਦੇ ਸੀ ਤਾਂ ਉਹਨਾਂ ਨੂੰ ਮਿਲਣ ਦਾ। ਦਾਸ ਦੀ ਬਹੁਤ ਹੀ ਪਿਆਰ ਤੇ ਨੇੜਤਾ ਸੀ, ਪਰਿਵਾਰ ਦੇ ਜੀਓ ਜੀ ਨੂੰ ਦੇ ਨੇੜ ਉਹਨਾਂ ਦੇ ਕਰਕੇ ਹੀ ਸੀ, ਕਿਉਂਕਿ ਉਹਨਾਂ ਵਿੱਚ ਵੱਡੀ ਪੱਤਰਕਾਰੀ ਦੀ ਨਿਪੁੰਨਤਾ ਸੀ। ਜਦੋਂ ਅਸੀਂ ਸਰਦਾਰ ਗੁਰਬਖਸ਼ ਸਿੰਘ ਧਾਲੀਵਾਲ ਰਲ ਕੇ ਅਸੀਂ ਮੇਲੇ ਸ਼ੁਰੂ ਕੀਤੇ, ਉਹਨਾਂ ਦੇ ਨਾਲ ਖਾਸ ਗੱਲਬਾਤ ਹੋਣੀ, ਉਹਨਾਂ ਨੇ ਮੈਨੂੰ ਬੜੇ ਤਰੀਕੇ ਦੱਸਣੇ। ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ, ਖੋਏ ਨਾ ਬੰਦਾ ਧੀਰ। ਪਰ ਜਾਣਾ ਵੀ ਉਹਨਾਂ ਦਾ ਸਫਲ ਹੁੰਦਾ ਜਿਹੜੀਆਂ ਰੂਹਾਂ ਆਪਣੇ ਪਿੱਛੇ ਮਿੱਠੀਆਂ ਪਿਆਰੀਆਂ ਯਾਦਾਂ ਛੱਡ ਜਾਂਦੀਆਂ ਨੇ। ਜਿੱਦਾਂ ਆਪਾਂ ਸਾਰੇ ਸੁਣ ਰਹੇ ਸੀ ਜਾਂ ਜਿਸ ਤਰ੍ਹਾਂ ਅੰਕਲ ਜੀ ਹੁਣੇ ਵਿਚਰ ਰਹੇ ਸਨ, ਉਹ ਆਪਾਂ ਭਲੀ ਭਾਂਤ ਜਾਣਦੇ ਹਾਂ। Dearly ਬਾਪੂ ਜੀ, may you rest in peace। ਵਿੱਚ ਵਿਚਰਦੇ ਹਾਂ, ਇਹ ਪਹਿਚਾਣ, ਇਹ ਪ੍ਰਾਪਤੀ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਦਾ ਜਿਉਂਦੇ ਹੋਏ ਜੀਵਨ ਬਤੀਤ ਕੀਤਾ। ਕਿਉਂਕਿ ਆਪਾਂ ਸਾਰੇ ਸਿੱਖ ਬੈਠੇ ਆ, ਗੁਰਬਾਣੀ ਨੂੰ ਮੰਨਣ ਵਾਲੇ ਬੈਠੇ ਆ ਤੇ ਸਰਦਾਰ ਜਗਜੀਤ ਸਿੰਘ ਹੋਰੀ ਗੁਰਬਾਣੀ ਦਾ ਸਾਹਿਤ ਦੇ ਬਹੁਤ ਕਦਰਦਾਨ ਸਨ ਤੇ ਇਹ ਗੱਲ ਸਾਨੂੰ ਵਾਰ-ਵਾਰ ਦ੍ਰਿੜ ਕਰਵਾਈ ਜਾਂਦੀ ਹੈ ਜਿਸ ਸਮੇਂ ਦੇ ਵਿੱਚ ਅਸੀਂ ਬੈਠੇ ਆ, ਸਾਰੇ ਠਹਿਰਾਅ ਦੇ ਵਿੱਚ ਆ। ਲੋਕ ਹੁਣ ਸਿਹਤ ਨੂੰ ਸਵਾਦ ਨਾਲੋਂ ਜ਼ਿਆਦਾ ਤਰਜੀਹ ਦੇ ਰਹੇ ਨੇ। ਬ੍ਰਿਟੇਨ 'ਚ ਪਿਛਲੇ ਇੱਕ ਦਹਾਕੇ ਦੌਰਾਨ ਲਗਭਗ 20% ਲੋਕਾਂ ਨੇ ਨੌਨ-ਵੈਜ ਖਾਣਾ ਛੱਡ ਦਿੱਤਾ। ਇਸ ਦਾ ਕਾਰਨ ਨੌਨ-ਵੈਜ ਖਾਣ ਵਾਲੇ ਲੋਕਾਂ 'ਚ ਕੈਂਸਰ ਤੇ ਡਾਇਬੀਟੀਜ਼ ਟਾਈਪ 2 ਤੇ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੇ ਵਾਧੇ ਮਾਮਲੇ ਨੇ। ਆਕਸਫੋਰਡ ਯੂਨੀਵਰਸਿਟੀ ਦੀ ਇੱਕ ਖੋਜ ਮੁਤਾਬਕ ਲੋਕਾਂ ਨੇ ਬਿਹਤਰ ਸਿਹਤ ਲਈ ਨੌਨ-ਵੈਜ ਖਾਣਾ ਜਾਂ ਤਾਂ ਘੱਟ ਕਰ ਦਿੱਤਾ ਹੈ ਜਾਂ ਫਿਰ ਬਹੁਤ ਘੱਟ ਕਰ ਦਿੱਤਾ ਹੈ। ਰੈੱਡ ਮੀਟ ਦੀ ਖਪਤ 'ਚ ਕਾਫੀ ਕਮੀ ਦਰਜ ਕੀਤੀ ਗਈ ਹੈ, ਪਰ ਚਿਕਨ ਤੇ ਮੱਛੀ ਦਾ ਖਾਣ ਵਾਲੇ ਲੋਕਾਂ ਦਾ ਰੁਝਾਨ ਵਧਿਆ ਹੈ। ਖੋਜ ਮੁਤਾਬਕ ਲੋਕਾਂ ਦੇ ਖਾਣ-ਪੀਣ 'ਚ ਆਏ ਇਸ ਬਦਲਾਅ ਕਾਰਨ ਵਾਤਾਵਰਣ 'ਚ ਕਾਰਬਨ ਦੇ ਪੈਦਾ ਹੋਣ ਦੀ ਵੀ ਕਾਫੀ ਕਮੀ ਆਈ ਹੈ, ਕਿਉਂਕਿ ਰੈੱਡ ਮੀਟ ਲਈ ਮਵੇਸ਼ੀਆਂ ਦੇ ਪਾਲਣ 'ਚ ਕਾਫੀ ਕਾਰਬਨ ਪੈਦਾ ਹੁੰਦਾ ਹੈ। ਖਾਣ-ਪੀਣ 'ਚ ਇਸ ਬਦਲਾਅ ਦੇ ਚੱਲਦੇ ਵਾਤਾਵਰਣ 'ਚ ਸਿੱਧੇ ਤੌਰ ਤੇ ਫਾਇਦਾ ਹੋਵੇਗਾ। ਫਿਲਹਾਲ ਵਰਲਡ ਪੰਜਾਬੀ ਨਿਊਜ਼ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਦਿਓ ਆਗਿਆ। ਧੰਨਵਾਦ।